सत श्री अकाल। एकमन चैनल देख रही सारी दर्शकों का मैं राधिका शर्मा कर दी हां निका स्वागत। सत श्री अकाल जी, मैं अमरजीत मान, तुसी देख रहे हो ए तमान चैनल। सो अज असी पहुँचे हाँ सरकारी कन्या सीनियर सेकेंडरी स्कूल कुराली दे विच। सो जिथे के विज्ञान प्रदर्शनी लगाई गई है, जो स्टूडेंट ने बच्चे ने उन्होंने विज्ञान बारे नॉलेज दिती जा रही है। सो अज आओ आप गलबात करते हैं, इतने पहुँचे जो मैडम ने उन्होंने नाल ते बच्चों के नाल भी तुहाडी गलबात कराने। सत श्री अकाल मैम। सत श्री अकाल जी। हाँ जी, अज जो विज्ञान प्रदर्शनी लगाई गई है, ये बारे कुछ चानना पाओ। देखो, ये साइंस सिटी कपूरथला वालों एक बहुत ही वधिया उपराला है, जिस करके उन्होंने जिहड़े बच्चे इस कोविड के टाइम के साइंस सिटी विजिट नहीं कर सकते, उन्होंने स्कूलों के ही साइंस सिटी जिहड़ी वैन जिहड़ी है, उन्हें इनफॉर्मेशन जिहड़ी है एक मोबाइल वैन के जरिए पहुँचाने की उपराला किया गया है, जिस विच बच्चों नूं वख-वख वातावरण प्रति जागरूक करन दियां होर बहुत सारियां जिहड़ियां एक्टिविटीज़ जिहड़ियां ने अंदर दर्शाईयां गईयां ने, जिस नाल बच्चे बहुत कुछ सीखणगे। तो सारे बच्चों लई एक, क्योंकि सारे बच्चे जिहड़े है वो साइंस सिटी नहीं जा सकते, बट इस मोबाइल वैन के जरिए जिहड़े है बहुत सारे बच्चों तक यह इनफॉर्मेशन जिहड़ी पहुँचेगी, तो यह बहुत ही वधिया उपराला है जी। ये पहली बार आया तुहाडे स्कूल दे विच जां अगे वी आ? नहीं, ये साढ़े स्कूल च पहली बारी आया है। तो इस स्कूल दे विच साढ़े स्कूल नू ब्लॉक कुराली दे अंदर 21 होर स्कूल जड़े है अज दे दिन ये विजिट करनगे, तो जिस करके बहुत सारे बच्चों तक विज्ञान प्रति जागरूकता फैलेगी, तो बच्चों का विज्ञान के प्रति जड़ी रुचि भी बढ़ेगी। थैंक यू। तो जो स्टूडेंट्स ने जिन्होंने नॉलेज लीती है आप उन्होंने नाल भी गलबात करते हैं। हाँ जी बेटा, अपना शुभ नाम? नवजोत कौर। और कौन-कौन क्लास पढ़ते हो? 10th। अज तुहानू इत्थे नॉलेज दित्ती गई है विज्ञान बारे, की नॉलेज तुहानू की मिलिया, की शिक्षा मिली है? सब तो पहला कि जिहड़े नशे ने वो साडे शरीर ते किद्दां अफैक्ट करदे ने, किहड़े-किहड़े अंग नूं डैमेज करदे ने वो मिलिया, और DNA दा मॉडल भी, पेरेंट्स तो बच्चों DNA किद्दां मिलदा है, और भी सानू ऊर्जा नूं बचाना चाहिए है, इलैक्ट्रिसिटी नूं सेफ करके रखना चाहिए ताकि साडी आने वाली जनरेशन नूं ऊर्जा मिले, और सानू साडे शरीर बारे बहुत कुछ पता चले है कि असी साडा शरीर किद्दां दा है, दिमाग साडा किद्दां दा, हार्ट साडा किद्दां काम करदा है, बाकी बहुत कुछ मिले है सानू सीखण वास्ते। तुहाडा की नाम है जी? कीर्ति। केड़ी क्लास? 10th है। 10th। सो अज तुसी भी इत्थे अंदर अपना विज्ञान की जानकारी ली है, की सीखण नूं मिलिया? ਇਹਦੇ ਵਿੱਚ ਸਾਨੂੰ ਸਾਇੰਸ ਦੇ ਬਾਰੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜਿਵੇਂ ਕਿ ਸਾਡਾ ਲੀਵਰ ਕਿੱਦਾਂ ਕੰਮ ਕਰਦਾ, ਉਹ ਕਿੱਦਾਂ ਉਹ ਹੁੰਦਾ, ਉਹ ਖਰਾਬ ਹੁੰਦਾ ਹੈ, ਸਾਡੀ ਹਾਈਟ ਵਗੈਰਾ ਚੈੱਕ ਕਰਨ ਲਈ ਵੀ ਉਹਨਾਂ ਨੇ ਬਹੁਤ ਕੁਝ ਫੈਸਿਲਿਟੀਜ਼ ਹੈਗੀਆਂ ਇਹਦੇ ਵਿੱਚ। ਸਾਇੰਸ ਸਿਟੀ ਜਿਹੜੀ ਹੈਗੀ ਹੈ ਬਹੁਤ ਵਧੀਆ ਹੈਗੀ ਹੈ। ਬ੍ਰੇਨ ਬਾਰੇ ਵੀ ਬਹੁਤ ਵਧੀਆ ਦੱਸਿਆ ਹੋਇਆ ਅੰਦਰ ਕਿ ਬ੍ਰੇਨ ਸਾਡਾ ਕਿੱਦਾਂ ਕੰਮ ਕਰਦਾ ਹੈ, ਕਿ ਕੋਈ ਐਲਕੋਹਲ ਕਿੱਦਾਂ ਸਾਡੇ ਬ੍ਰੇਨ 'ਤੇ ਅਸਰ ਕਰਦਾ, ਸਾਰਾ ਕੁਝ ਦੱਸਿਆ। ਠੀਕ ਹੈ, ਸੋ ਸਮਝ ਲੱਗੀ ਹੈ? ਹਾਂਜੀ, ਬਹੁਤ ਵਧੀਆ ਦੱਸਿਆ ਕਿ ਸਮਝ ਆ ਜਾਂਦਾ ਹੈ। ਸੋ ਜਾਣਕਾਰੀ ਲੈਂਦੇ ਹਾਂ, ਇੱਥੇ ਜੋ ਸਾਡੇ ਨਾਲ ਮੌਜੂਦ ਨੇ ਸਰ, ਇਹ ਜੋ ਇਸ ਪ੍ਰੋਜੈਕਟ ਨੂੰ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸ਼ੁਭ ਨਾਮ ਜੀ? ਰੁਪਿੰਦਰ ਸਿੰਘ। ਹਾਂਜੀ, ਅੱਜ ਇਹ ਤੁਸੀਂ ਜੋ ਇਹ ਉਪਰਾਲਾ ਕੀਤਾ ਹੈ, ਇਹ ਕਿਹਦੇ ਵੱਲੋਂ ਕਰਿਆ ਗਿਆ? ਇਹ ਪੁਸ਼ਪਾ ਗੁਜਰਾਤ ਸਾਇੰਸ ਸਿਟੀ ਵੱਲੋਂ 2012 ਵਿੱਚ ਸਟਾਰਟ ਕੀਤੀ ਹੋਈ ਮੋਬਾਈਲ ਸਾਇੰਸ ਐਗਜੀਬਿਸ਼ਨ ਬੱਸ ਹੈ, ਤਾਂ ਇਹਦੇ ਵਿੱਚ ਬੱਚਿਆਂ ਨੂੰ ਸਾਇੰਸ ਦੇ ਰਿਲੇਟਡ ਨੌਲੇਜ ਦਿੱਤੀ ਜਾਂਦੀ ਹੈ, ਜ਼ਿਆਦਾਤਰ ਉਹਨਾਂ ਦੇ ਅਲੱਗ ਅਲੱਗ ਬੋਡੀ ਪਾਰਟ ਕਿੱਦਾਂ ਕੰਮ ਕਰਦੇ ਆ, ਕਿੱਥੇ ਹੁੰਦੇ ਆ, ਉਹਦੇ ਬਾਰੇ ਜਾਣਕਾਰੀ ਦਿੰਦੇ ਆ। ਐਂਡ ਇਹ ਡਿਪਾਰਟਮੈਂਟ ਆਫ ਸਾਇੰਸ ਐਂਡ ਟੈਕਨੋਲੋਜੀ ਅਤੇ ਸਰਕਾਰ ਦੇ ਸਹਿਯੋਗ ਨਾਲ ਚਲਾਈ ਜਾ ਰਹੀ ਹੈ। ਠੀਕ ਹੈ,
ਇਹ ਮਤਲਬ ਕਿ ਕਿੱਥੇ ਕਿੱਥੇ ਜਾ ਰਹੇ ਹੋ? ਇਹਦਾ ਅਸੀਂ ਸਰਕਾਰੀ ਸਕੂਲਾਂ ਦੇ ਟੂਰ ਬਣਾਏ ਹੋਏ ਆ। ਤੋ ਸਰਕਾਰੀ ਇੱਕ ਸਰਕਾਰੀ ਸਕੂਲ ਵਿੱਚ ਚਲ ਜਾਂਦੇ ਆ ਅਤੇ ਉੱਥੇ ਬਾਕੀ ਬਲੋਕ ਦੇ ਸਕੂਲ ਆ ਕੇ ਸਾਡੇ ਵਿਜ਼ਿਟ ਕਰਦੇ ਆ ਅਤੇ ਸਾਇੰਸ ਬਾਰੇ ਜਾਣਕਾਰੀ ਲੈਂਦੇ ਆ। ਪੂਰੇ ਪੰਜਾਬ ਦੇ ਵਿੱਚ? ਹਾਂਜੀ, ਪੂਰੇ ਪੰਜਾਬ ਦੇ ਵਿੱਚ। ਅਤੇ ਇਸ ਤੋਂ ਇਲਾਵਾ ਹੋਰ ਵੀ ਪ੍ਰੋਜੈਕਟ ਹੈ ਕਿ ਜਾਂ ਇੱਕੋ ਹੀ ਹੈ? ਇਸ ਤੋਂ ਇਲਾਵਾ ਸਾਇੰਸ ਪੁਸ਼ਪਕ ਗੁਰਦਾਸ ਸਾਇੰਸ ਸਿਟੀ ਵੱਲੋਂ ਹੋਰ ਵੀ ਪ੍ਰੋਜੈਕਟ ਚਲਾਏ ਜਾ ਰਹੇ ਆ, ਜਿੱਦਾਂ ਵੂਮੈਨ ਟੈਕਨੋਲੋਜੀ ਪਾਰਕ ਦਾ, ਐਂਡ ਇੱਕ ਹੋਰ ਨਵਾਂ ਕੋਵਿਡ ਦੇ ਨਾਲ ਸੰਬੰਧਿਤ ਪ੍ਰੋਜੈਕਟ ਨਵਾਂ ਚਲਾਇਆ ਜਾਂਦਾ ਆ ਜੋ ਹੁਣੇ ਸਟਾਰਟ ਹੋ ਜਾਏਗਾ ਮੇ ਬੀ ਇਸ ਤੋਂ ਬਾਅਦ ਜਨਵਰੀ ਵਿੱਚ। ਤੋ ਇਸ ਤਰ੍ਹਾਂ ਦੇ ਪ੍ਰੋਜੈਕਟ ਲਗਭਗ ਚੱਲਦੇ ਰਹਿੰਦੇ ਆ ਹਰੇਕ ਸਾਲ ਬਰ ਸਾਲ ਦੇ। ਥੈਂਕ ਯੂ। ਹਾਂਜੀ, ਸਾਡੇ ਨਾਲ ਇੱਥੇ ਹੋਰ ਵੀ ਮੌਜੂਦ ਨੇ ਮੈਡਮ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ। ਆਪਣਾ ਸ਼ੁਭ ਨਾਮ ਜੀ? ਮੀਨੂ ਜਿੰਦਲ। ਹਾਂਜੀ, ਅੱਜ ਜੋ ਸਕੂਲ ਦੇ ਵਿੱਚ ਇਹ ਪ੍ਰਦਰਸ਼ਨੀ ਲੱਗੀ ਆ, ਵਿਗਿਆਨ ਦੇ ਬਾਰੇ ਨੌਲੇਜ ਦਿੱਤੀ ਜਾਂਦੀ ਆ, ਇਹਦੇ ਬਾਰੇ ਕੋਈ ਚਾਨਣਾ? ਇਹ ਕੋਵਿਡ ਚੱਲਣ ਕਰਕੇ ਸਾਡੇ ਸਕੂਲ 'ਚ ਕਪੂਰਥਲੇ ਵਾਲਿਆਂ ਨੇ ਆਪਣੀ ਵੈਨ ਇੱਥੇ ਭੇਜੀ ਹੈ ਤਾਂ ਕਿ ਇਹਦਾ ਮੋਬਾਈਲ ਵਿਗਿਆਨ ਪ੍ਰਦਰਸ਼ਨੀ ਵਿੱਚ ਤਾਂ ਕਿ ਬੱਚੇ ਇਸ ਵਿੱਚ ਵੱਧ ਤੋਂ ਵੱਧ ਫਾਇਦਾ ਉਠਾ ਸਕਣ। ਅਤੇ ਇਹਦੇ ਵਿੱਚ ਮੇਰੇ ਕੋਲ ਅੱਜ 21 ਸਕੂਲ ਆ ਰਹੇ ਹੈ ਤਾਂ ਕਿ ਉਹ ਇਸ ਬੱਸ ਨੂੰ ਦੇਖਣ। ਕਰੋਨਾ ਕਰਕੇ ਉਹ ਜਾ ਤਾਂ ਸਕਦੇ ਨਹੀਂ ਹੈ, ਇਸ ਕਰਕੇ ਇਹ ਵਿਗਿਆਨ ਪ੍ਰਦਰਸ਼ਨੀ ਹੋ ਰਹੀ ਹੈ। ਸੋ ਜਿਵੇਂ ਕਿ ਇੱਥੇ ਵੱਖ ਵੱਖ ਸਕੂਲਾਂ ਤੋਂ ਬੱਚੇ ਆਏ ਨੇ, ਉਹਨਾਂ ਦੇ ਨਾਲ ਮੈਡਮ ਆਏ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਸਰ। ਤੁਸੀਂ ਕਿਹੜੇ ਸਕੂਲ ਤੋਂ ਆਏ? ਗੌਰਮੈਂਟ ਮਿਡਲ ਸਕੂਲ ਨਿਹੋਲਕਾ ਤੋਂ। ਨਿਹੋਲਕਾ ਤੋਂ। ਸੋ ਬੱਚਿਆਂ ਨੂੰ ਕੀ ਜਾਣਕਾਰੀ ਦੇ ਰਹੇ ਨੇ ਸਰ? ਅਸੀਂ ਇਹ ਜਿਹੜੀ ਸਾਇੰਸ ਸਿਟੀ ਤੋਂ ਆਈ ਹੈ ਕਪੂਰਥਲਾ ਤੋਂ, ਇਹ ਅਸੀਂ ਬੱਚਿਆਂ ਨੂੰ ਸਾਇੰਸ ਬਾਰੇ ਜਾਣਕਾਰੀ ਦੇਣ ਲਈ ਆਏ ਸੀ। ਹਾਂਜੀ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਆਪਣਾ ਸ਼ੁਭ ਨਾਮ ਜੀ? ਪ੍ਰਵੀਨ ਕੁਮਾਰੀ। ਹਾਂਜੀ, ਕਿਹੜੇ ਸਕੂਲ ਤੋਂ ਆਏ ਤੁਸੀਂ? ਅਸੀਂ ਗਵਰਨਮੈਂਟ ਮਿਡਲ ਸਕੂਲ ਚਟੋਲੀ ਤੋਂ ਆਏ ਹਾਂ ਅਤੇ ਮੇਰੇ ਨਾਲ 14 ਬੱਚੇ 8ਵੀਂ ਕਲਾਸ ਦੇ ਆਏ ਹਾਂ, ਇਸ ਸਕੂਲ ਬੱਸ ਦਾ ਲਾਭ ਉਠਾਉਣ ਲਈ ਵੱਧ ਤੋਂ ਵੱਧ। ਸੋ ਜਾਣਕਾਰੀ ਮਿਲ ਗਈ? ਹਾਂਜੀ, ਜਾਣਕਾਰੀ ਤਾਂ ਬਹੁਤ ਵਧੀਆ ਮਿਲੀ ਆ ਬੱਚਿਆਂ ਨੇ, ਜਿਵੇਂ ਨਵੀਆਂ ਚੀਜ਼ਾਂ ਜੋ ਅਸੀਂ ਉਹਨਾਂ ਨੂੰ ਕਿਤਾਬਾਂ ਵਿੱਚ ਪੜ੍ਹਾਉਂਦੇ ਹਾਂ, ਐਕਚੁਅਲੀ ਮਾਡਲ ਨਹੀਂ ਦਿਖਾ ਸਕਦੇ ਕਿਉਂਕਿ ਮਿਡਲ ਸਕੂਲ ਹੈ, ਬਟ ਇੱਥੇ ਜੋ ਬੱਸ ਦੇ ਵਿੱਚ ਬੱਚਿਆਂ ਨੇ ਦੇਖਿਆ, ਬੱਚੇ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ ਆ, ਅਤੇ ਮੈਂ ਇਸ ਟੀਮ ਦਾ ਵੀ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਨੂੰ ਇੰਨੀ ਭਰਪੂਰ ਜਾਣਕਾਰੀ ਦਿੱਤੀ ਆ। ਇਸ ਤੋਂ ਇਲਾਵਾ ਮੈਂ ਇੱਕ ਗੁਜ਼ਾਰਿਸ਼ ਜ਼ਰੂਰ ਕਰੂੰ ਕਿ ਜਿਹੜੀ ਇਹ ਸਕੂਲ ਬੱਸ ਹੈ ਇਹਨਾਂ ਨੇ ਸਾਨੂੰ ਇੱਥੇ ਭੇਜੀ ਹੈ, ਇਹ ਹਰ ਇੱਕ ਸਕੂਲ ਵਿੱਚ ਪਹੁੰਚਣੀ ਚਾਹੀਦੀ ਹੈ, ਮਿਡਲ ਸਕੂਲਾਂ ਵਿੱਚ ਖਾਸ ਕਰਕੇ ਵੀ, ਕਿਉਂਕਿ ਪਿੰਡ ਇੰਟੀਰੀਅਰ 'ਚ ਹੁੰਦੇ ਆ ਅਤੇ ਬੱਚਿਆਂ ਨੂੰ ਲਿਆਉਣਾ ਬਹੁਤ ਮੁਸ਼ਕਿਲ ਹੋ ਜਾਂਦਾ, ਇਸ ਲਈ ਸਿਰਫ ਅਸੀਂ ਇੱਕ ਕਲਾਸ ਨੂੰ ਜਾਣਕਾਰੀ ਦੇ ਪਾਏ ਹਾਂ ਜਿਸ ਕਰਕੇ ਬਾਕੀ ਬੱਚੇ ਇਸ ਚੀਜ਼ ਤੋਂ ਵਾਂਝੇ ਰਹਿ ਗਏ ਆ, ਹੋਰ ਇਹ ਸਭ ਕੁਝ ਬਹੁਤ ਵਧੀਆ ਸੀ। ਤੁਹਾਡਾ ਕਹਿਣ ਦਾ ਭਾਵ ਹੈ ਵੀ ਜਿਵੇਂ ਕਿ ਸਕੂਲ ਦੇ ਵਿੱਚ ਬੱਚੇ ਨੇ 8-10 ਕਲਾਸਾਂ ਨੇ, ਉਹਨਾਂ ਦੇ ਵਿੱਚੋਂ ਇੱਕੋ ਕਲਾਸ ਆਈ ਹੈ ਬਾਕੀ ਰਹਿ ਗਏ? ਹਾਂਜੀ, 8ਵੀਂ ਕਲਾਸ ਹੀ ਅਸੀਂ ਲਿਆ ਸਕੇ ਹਾਂ ਅਤੇ ਬਾਕੀ 6ਵੀਂ 7ਵੀਂ ਕਲਾਸ ਦੇ ਬੱਚੇ ਉਹ ਰਹਿ ਗਏ, ਕਿਉਂਕਿ ਇੱਕ ਆਲੇ ਦੁਆਲੇ ਬਲੋਕ ਦੇ ਵਿੱਚ ਕਾਫੀ ਸਕੂਲ ਹੈਗੇ ਆ ਅਤੇ ਇੰਨੇ ਬੱਚਿਆਂ ਨੂੰ ਦਿਖਾਉਣਾ ਵੀ ਮੁਸ਼ਕਿਲ ਹੋ ਜਾਂਦਾ। ਜੇਕਰ ਇਹ ਬੱਸ ਹਰ ਇੱਕ ਸਕੂਲ ਦੇ ਵਿੱਚ ਜਾਏ ਤਾਂ ਟੀਚਰਸ ਨੂੰ ਵੀ ਸੌਖਾ, ਬੱਚਿਆਂ ਨੂੰ ਵੀ ਸੌਖਾ। ਇਸ ਤੋਂ ਇਲਾਵਾ ਮੈਂ ਸਰਕਾਰ ਨੂੰ ਇਹ ਕਹਾਂਗੀ ਕਿ ਸਰਕਾਰੀ ਸਕੂਲਾਂ ਦੇ ਪਿੰਡਾਂ ਦੇ ਵਿੱਚ ਜੋ ਬੱਚੇ ਆ ਮਾਂ ਬਾਪ ਆ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਇਹਨਾਂ ਚੀਜ਼ਾਂ ਨੂੰ ਦੇਖ ਕੇ, ਅਗਰ ਇਹੋ ਜਿਹੀਆਂ ਚੀਜ਼ਾਂ ਸਾਡੇ ਪਿੰਡਾਂ ਵਿੱਚ ਵੀ ਪਹੁੰਚਣ ਤਾਂ ਬੱਚੇ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਹੋਣਗੇ। ਹਾਂਜੀ, ਥੈਂਕ ਯੂ। ਸੋ ਸਕੂਲ ਦੇ ਪ੍ਰਿੰਸੀਪਲ ਮੈਡਮ ਚਰਨਜੀਤ ਕੌਰ ਜੀ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜੋ ਇੱਥੇ ਇਹ ਵਿਗਿਆਨ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਮੈਮ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਜੋ ਇੱਥੇ ਤੁਹਾਡੇ ਸਕੂਲ ਦੇ ਵਿੱਚ ਜੋ ਵੱਖ ਵੱਖ ਸਕੂਲਾਂ ਦੇ ਬੱਚੇ ਵੀ ਆਏ ਨੇ ਅਤੇ ਵਿਗਿਆਨ ਪ੍ਰਦਰਸ਼ਨ ਲਗਾਇਆ ਗਿਆ ਹੈ, ਇਹਦੇ ਬਾਰੇ ਦੱਸੋ। ਸਰ, ਸਾਨੂੰ ਪਿਛਲੇ ਹਫ਼ਤੇ ਜ਼ਿਲ੍ਹਾ ਸਿੱਖਿਆ ਆਫਿਸ ਤੋਂ ਲੈਟਰ ਆਈ ਵੀ ਉਹਦੇ ਵਿੱਚ ਦੱਸਿਆ ਗਿਆ ਵੀ ਸਾਇੰਸ ਸਿਟੀ ਪੁਸ਼ਪਾ ਗੁਜਰਾਲ, ਸਾਇੰਸ ਸਿਟੀ ਜਲੰਧਰ ਵਿਖੇ, ਜੋ ਅਸੀਂ ਹਰ ਸਾਲ ਆਪਣੇ ਬੱਚੇ ਆਫਲਾਈਨ ਜਦੋਂ ਸਟੱਡੀਜ਼ ਚੱਲਦੀਆਂ ਸੀ ਜਾਂ ਕਰੋਨਾ ਦਾ ਨਹੀਂ ਡਰ ਸੀਗਾ ਅਤੇ ਅਸੀਂ ਬੱਚੇ ਉੱਥੇ ਲੈ ਕੇ ਜਾਂਦੇ ਸੀ ਅਤੇ ਬੱਚੇ ਖੂਬ ਇੰਜੋਏ ਕਰਦੇ ਸੀ, ਪਰ ਹੁਣ ਕਰੋਨਾ ਦੇ ਪੈਂਡੈਮਿਕ ਕਰਕੇ ਅਸੀਂ ਆਪਣੇ ਬੱਚੇ ਉੱਥੇ ਨਹੀਂ ਲਿਜਾ ਸਕਦੇ। ਉਹਦੇ ਕਰਕੇ ਉਹਨਾਂ ਨੇ ਆਪ ਉਪਰਾਲੇ ਕੀਤੇ ਨੇ ਡਿਪਾਰਟਮੈਂਟ ਨੇ ਕਿ ਉਹਨਾਂ ਦੀ ਇੱਕ ਬੱਸ ਜਿਹਦੇ ਵਿੱਚ ਸਾਰੇ ਹੀ ਤਕਰੀਬਨ ਬਹੁਤ ਅੱਛੇ ਐਕਸਪੈਰੀਮੈਂਟਸ ਫਿੱਟ ਨੇ ਕਰਕੇ ਦਿਖਾਉਂਦੇ ਆ, ਨਾਲ ਲੈਕਚਰਸ ਬੱਚਿਆਂ ਨੂੰ ਸਾਇੰਸ ਦੀ ਵੱਖ ਵੱਖ ਪ੍ਰਤੀਯੋਗਿਤਾ ਉਹਦੇ ਵਾਸਤੇ ਐਕਟੀਵਿਟੀਜ਼ ਬਾਰੇ ਸਾਨੂੰ ਦਿਖਾਉਂਦੇ ਆ ਅਤੇ ਉਹ ਆਏ ਹੋਏ ਨੇ ਅੱਜ ਸਵੇਰ ਤੋਂ। ਸਾਡੇ ਇਸ ਬਲੋਕ ਦੇ ਵਿੱਚ 21 ਸਕੂਲ ਨੇ, ਮਿਡਲ ਸਕੂਲ ਮਿਲਾ ਕੇ 6, 1 ਹਾਈ, 5 ਸੀਨੀਅਰ ਅਤੇ ਅੱਗੇ ਉਹਨਾਂ ਦੇ ਨਾਲ ਅਟੈਚ 3-3 ਮਿਡਲ ਸਕੂਲ। ਉਹ ਸਵੇਰੇ 8:30 ਤੋਂ ਹੀ ਇੱਥੇ ਉਹਨਾਂ ਦਾ ਆਉਣਾ ਸ਼ੁਰੂ ਹੋ ਗਿਆ ਸੀ। ਬੱਚੇ ਪੂਰੇ ਪੈਂਡੈਮਿਕ
ਇੱਕ ਦੇ ਕਰੋਨਾ ਵਾਇਰਸ ਦੇ ਡਰ ਤੋਂ ਵਿੱਚ ਰੱਖ ਕੇ ਯਾਨੀ ਕਿ ਪੂਰੀਆਂ ਇਤਿਹਾਤ ਵਰਤ ਕੇ ਆਪਣੇ ਸੋਸ਼ਲ ਡਿਸਟੈਂਸਿੰਗ ਦਾ ਧਿਆਨ ਰੱਖ ਕੇ ਟੀਚਰਸ ਉਹਨਾਂ ਨੂੰ ਲੈ ਕੇ ਆ ਰਹੇ ਨੇ ਔਰ ਹਰ ਬਲੋਕ ਨੂੰ ਹਰ ਅਸੀਂ ਅਲੱਗ ਅਲੱਗ ਟਾਈਮ ਦਿੱਤਾ ਹੋਇਆ ਹਰ ਸਕੂਲ ਨੂੰ ਆਪਣੇ ਆਪਣੇ ਟਾਈਮ ਦੇ ਹਿਸਾਬ ਨਾਲ ਆਪਣੇ ਬੱਚੇ ਲੈ ਕੇ ਆ ਰਹੇ ਨੇ ਇੱਥੇ ਆ ਕੇ ਉਹਨਾਂ ਨੂੰ ਪਹਿਲੇ ਅਸੀਂ ਲਾਈਨ ਵਿੱਚ ਬਿਠਾ ਕੇ ਇੱਥੇ ਬੱਸ ਕੋਲ ਬਾਹਰ ਦੀਆਂ ਜਿਹੜੀਆਂ ਐਕਟੀਵਿਟੀਜ਼ ਆ ਉਹ ਦਿਖਾਉਂਦੇ ਆ ਟੀਚਰ ਸਮਝਾਉਂਦੇ ਨੇ ਨਾਲ ਫਿਰ ਉਹ ਬੱਸ ਵਿੱਚ ਅੰਦਰ ਲਿਜਾ ਕੇ ਅੰਦਰ ਏਸੀ ਲੱਗਾ ਹੋਇਆ ਜਿਹੜੇ ਉੱਥੋਂ ਪ੍ਰਬੰਧਕ ਆਏ ਨੇ ਉਹ ਉਹਨਾਂ ਨੂੰ ਬੱਚਿਆਂ ਨੂੰ ਸਾਰਾ ਲੈਕਚਰ ਦਿੰਦੇ ਹੈ ਔਰ ਸਮਝਾਉਂਦੇ ਆ ਔਰ ਟੀਚਰ ਜਿਹੜੇ ਜਿਹੜੇ ਸਕੂਲ ਦੀ ਉਹਨਾਂ ਦੀ ਸਾਇੰਸ ਟੀਚਰ ਨਾਲ ਆਏ ਨੇ ਅੰਦਰ ਜਾ ਕੇ ਉਹਨਾਂ ਨੂੰ ਸਾਰੇ ਐਕਸਪੈਰੀਮੈਂਟਸ ਬਾਰੇ ਗਿਆਨ ਦਿੰਦੇ ਹਨ ਅਤੇ ਇੱਕ ਬਹੁਤ ਵਧੀਆ ਡਿਪਾਰਟਮੈਂਟ ਦਾ ਉਪਰਾਲਾ ਹੈ ਇਹਦੇ ਵਾਸਤੇ ਮੈਂ ਐਜੂਕੇਸ਼ਨ ਸੈਕਟਰੀ ਸਾਹਿਬ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦਾ ਆਪਣੇ ਡਿਪਾਰਟਮੈਂਟ ਡੀਓ ਸਰ ਡੈਪਟੀ ਡੀਓ ਮੈਮ ਸਭ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬੱਚਿਆਂ ਨੂੰ ਇਹ ਮੌਕਾ ਦਿੱਤਾ ਸਾਡੇ ਕੁਰਾਲੀ ਬਲੋਕ ਦੇ ਬੱਚੇ ਇਹ ਬਹੁਤ ਜ਼ਿਆਦਾ ਐਂਥੂਜ਼ਿਆਸਟਿਕ ਔਰ ਇੰਜੋਏ ਕਰ ਰਹੇ ਨੇ ਇਸ ਚੀਜ਼ ਨੂੰ ਕਿਉਂਕਿ ਉਹਨਾਂ ਨੂੰ ਇੱਕ ਇੱਥੇ ਘਰ ਬੈਠੇ ਬੈਠੇ ਹੀ ਇੱਕ ਬਹੁਤ ਵਧੀਆ ਆਪਣੀ ਐਕਟੀਵਿਟੀਜ਼ ਵਿਗਿਆਨ ਦੇ ਪ੍ਰਤੀ ਸੁਚੇਤ ਕਰ ਰਹੀਆਂ ਨੇ ਔਰ ਵਿਗਿਆਨ ਦੇ ਬਾਰੇ ਦੱਸੀਆਂ ਜਾ ਰਹੀਆਂ ਨੇ। ਥੈਂਕ ਯੂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਇਹ ਧੀਮਾਨ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈੱਲ ਆਈਕਨ ਦਬਾਉਣਾ ਨਾ ਭੁੱਲੋ।